ਭਾਰਤ ਦੀ ਸਭ ਤੋਂ ਪ੍ਰਸਿੱਧ ਅਖਬਾਰ ਟਾਈਮਸ ਆਫ ਇੰਡੀਆ ਨੇ ਇੱਕ ਖਬਰ ਲਾਈ ਕਿ ਕੈਨੇਡਾ ਨੇ ਸਟੂਡੈਂਟਸ ਵਾਸਤੇ ਜਿਹੜੇ ਵੀਜ਼ਾ ਰੂਲਸ ਆ ਉਹਨਾਂ ਨੂੰ ਬਹੁਤ ਜ਼ਿਆਦਾ ਸਖਤ ਕਰ ਦਿੱਤਾ। ਯਾਨੀ ਕਿ ਅਗਸਤ 2025 ਦੇ ਵਿੱਚ ਇੰਡੀਆ ਦੇ ਵਿੱਚੋਂ 74% ਜਿਹੜੇ ਸਟੂਡੈਂਟਸ ਆ ਉਹਨਾਂ ਦੇ ਵੀਜ਼ੇ ਰਿਜੈਕਟ ਕਰ ਦਿੱਤੇ ਗਏ। ਵੀਜ਼ਾ ਰਿਜੈਕਸ਼ਨ ਰੇਟ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਸੋ ਇਹ ਗੱਲ ਆਪਾਂ ਸਾਰੇ ਭਲੀ ਭਾਂਤ ਜਾਣਦੇ ਆ ਕਿ ਇੰਡੀਆ ਦੇ ਵਿੱਚੋਂ ਬਹੁਤਾਤ ਗਿਣਤੀ ਆ ਜਿਹੜੀ ਉਹ ਪੰਜਾਬੀਆਂ ਦੀ ਆ ਜਿਹੜੇ ਕਿ ਕੈਨੇਡਾ ਦੇ ਵਿੱਚ ਰਹਿ ਰਹੇ ਆ ਜਾਂ ਜਾ ਰਹੇ ਆ। ਆਪਾਂ ਇਹ ਗੱਲ ਸਮਝ ਲਈਏ ਕਿ ਪੰਜਾਬੀ ਬੱਚਿਆਂ ਲਈ ਇਹ ਦਰਵਾਜ਼ਾ ਬੰਦ ਹੋ ਚੁੱਕਾ ਵਾ। ਇਹ ਗੱਲ ਆਪਾਂ ਬਿਲਕੁਲ ਨਹੀਂ ਕਹਿ ਸਕਦੇ ਕਿ ਇਹ ਚੰਗਾ ਹੋਇਆ ਜਾਂ ਮਾੜਾ ਹੋਇਆ, ਕਿਉਂਕਿ ਉੱਥੇ ਜਾ ਕੇ ਸਾਡੇ ਪੰਜਾਬੀ ਬੱਚਿਆਂ ਨੂੰ ਬਹੁਤ ਮਿਹਨਤ ਮੁਸ਼ੱਕਤ ਦੇ ਨਾਲ ਆਪਣੇ ਆਪ ਨੂੰ ਸਟੈਂਡ ਕਰਨਾ ਪੈਂਦਾ ਵਾ ਤੇ ਆਪਣੇ ਆਪ ਨੂੰ ਸਟੈਂਡ ਕਰਨ ਦੇ ਵਿੱਚ ਉਹਨਾਂ ਦੀ ਜ਼ਿੰਦਗੀ ਦਾ ਇੱਕ ਬਹੁਤ ਵੱਡਾ ਹਿੱਸਾ ਲੱਗ ਜਾਂਦਾ ਵਾ। ਪਰ ਜਦੋਂ ਇਹ ਹੁਣ ਦਰਵਾਜ਼ਾ ਬੰਦ ਹੋ ਚੁੱਕਾ ਵਾ, ਪਰ ਸਾਨੂੰ ਕੁਛ ਨਾ ਕੁਛ ਕਰਨਾ ਪਊਗਾ, ਕੋਈ ਨਾ ਕੋਈ ਕਦਮ ਪੁੱਟਣਾ ਪਊਗਾ ਤਾਂ ਜੋ ਅਸੀਂ ਆਪਣੇ ਬੱਚਿਆਂ ਨੂੰ ਰੁਜ਼ਗਾਰ ਦੇ ਲਈ ਹੋਰ ਮੌਕੇ ਅਵੇਲੇਬਲ ਕਰਵਾ ਸਕੀਏ। ਬੇਸ਼ੱਕ ਇਹ ਜਿਹੜੀ ਰਿਸਪੌਂਸਿਬਿਲਟੀ ਆ ਇਹ ਪ੍ਰਾਇਮਰੀ ਰਿਸਪੌਂਸਿਬਿਲਟੀ ਸਰਕਾਰ ਦੀ ਹੈ, ਇਹ ਜ਼ਿੰਮੇਵਾਰੀ ਸਰਕਾਰ ਦੀ ਆ, ਪਰ ਆਪਾਂ ਭਲੀ ਭਾਂਤ ਜਾਣਦੇ ਆ ਕਿ ਇੰਡੀਆ ਦੀ ਸਰਕਾਰ ਕਿੰਨੀ ਕੁ ਜ਼ਿੰਮੇਵਾਰ, ਕਿੰਨੀ ਕੁ ਸਫਲ ਹੋਈ ਆ ਹੁਣ ਤੱਕ। ਜੇਕਰ ਆਪਾਂ ਗੱਲ ਕਰੀਏ ਕਿ ਇੰਡੀਅਨ ਸਰਕਾਰ ਆ ਜਿਹੜੀ ਉਹ ਪੰਜਾਬ ਦੇ ਨਾਲ ਧੱਕਾ ਕਰ ਰਹੀ ਆ ਤਾਂ ਇਹ ਸਾਰਾ ਕੁਝ ਵਾਪਰਿਆ ਵਾ। ਤੇ ਤੁਸੀਂ ਬਿਹਾਰ ਵੱਲ ਵੇਖੋ, ਬਹੁਤੇ ਜਿਹੜੇ ਬਿਹਾਰੀ ਆ ਉਹ ਪੰਜਾਬ ਦੇ ਵਿੱਚ ਆ ਕੇ ਕੰਮ ਕਰਦੇ ਆ, ਬੰਬੇ ਵਿੱਚ ਜਾ ਕੇ ਕੰਮ ਕਰਦੇ ਆ। ਸੋ ਉਹਨਾਂ ਦੀ ਆਪਣੇ ਨਾਲੋਂ ਵੀ ਬਹੁਤ ਜ਼ਿਆਦਾ ਮਾੜੀ ਹਾਲਤ ਆ। ਮੈਂ ਇਹ ਬਿਲਕੁਲ ਨਹੀਂ ਕਹਿ ਰਹੀ ਕਿ ਇੰਡੀਅਨ ਸਰਕਾਰ ਨੇ ਪੰਜਾਬ ਦੇ ਨਾਲ ਧੱਕਾ ਬਿਲਕੁਲ ਵੀ ਨਹੀਂ ਕੀਤਾ। ਉਹਨੇ ਧੱਕਾ ਕੀਤਾ ਵਾ, ਉਹ ਧੱਕਾ ਕਰ ਵੀ ਰਹੀ ਆ। ਹੁਣ ਪੰਜਾਬ ਇੱਕ ਅਜਿਹੀ ਸਟੇਟ ਆ ਜਿਹਦੇ ਵਾਟਰ ਰਿਸੋਰਸਿਸ ਦੇ ਅਧਿਕਾਰ ਆ ਜਿਹੜੇ ਉਹ ਕੇਂਦਰ ਦੇ ਅਧੀਨ ਆ, ਨਹੀਂ ਤਾਂ ਬਾਕੀ ਸਾਰੀਆਂ ਸਟੇਟਸ ਆ ਉਹਨਾਂ ਦੇ ਅਧਿਕਾਰ ਉਹਨਾਂ ਦੇ ਅਧੀਨ ਆ ਜਿਹੜੇ ਕਿ ਰਬੀਨੀਅਨ ਲਾਅ ਦੇ ਅੰਡਰ ਆ। ਸੋ ਅਸੀਂ ਇਹ ਗੱਲ ਬਿਲਕੁਲ ਨਹੀਂ ਕਹਿ ਰਹੇ ਕਿ ਇੰਡੀਅਨ ਸਰਕਾਰ ਆ ਜਿਹੜੀ ਉਹ ਪੰਜਾਬ ਤੇ ਧੱਕਾ ਨਹੀਂ ਕਰਦੀ ਪਈ, ਉਹ ਧੱਕਾ ਕਰ ਰਹੀ ਆ। ਜਿੰਨੀ ਤੇਜ਼ੀ ਦੇ ਨਾਲ, ਜਿਸ ਢੰਗ ਦੇ ਨਾਲ ਇਹ ਦੁਨੀਆ ਬਦਲ ਰਹੀ ਆ, ਦੁਨੀਆ ਇੱਕ ਪਿੰਡ ਦਾ ਰੂਪ ਬਣ ਚੁੱਕੀ ਆ, ਖਾਸ ਕਰਕੇ ਉਦੋਂ ਤੋਂ ਜਦੋਂ ਤੋਂ ਇੰਟਰਨੈਟ ਬਹੁਤ ਜ਼ਿਆਦਾ ਤੇਜ਼ੀ ਨਾਲ ਵੱਧ ਰਿਹਾ। ਸੋ ਸਾਨੂੰ ਇਸ ਸਮੇਂ ਦੇ ਮੁਤਾਬਕ ਆਪਣੇ ਬੱਚਿਆਂ ਨੂੰ ਭਵਿੱਖ ਦੇ ਲਈ, ਫਿਊਚਰ ਦੇ ਲਈ ਰੈਡੀ ਕਰਨਾ ਪਊਗਾ। ਪਿੱਛੇ ਜੇ ਚਾਈਨਾ ਦੇ ਵਿੱਚ ਇੱਕ ਕਾਨਫਰੰਸ ਹੋਈ ਜਿਹਦੇ ਵਿੱਚ ਉੱਥੋਂ ਦੇ ਰੋਬੋਟਿਕਸ ਮਾਹਰ ਨੇ ਇੱਕ ਬਿਆਨ ਦਿੱਤਾ। ਉਹਨਾਂ ਨੇ ਇਹ ਗੱਲ ਕਹੀ ਕਿ ਜਿਹੜੀਆਂ ਚਾਈਨਾ ਦੀਆਂ ਯੂਨੀਵਰਸਿਟੀਜ਼ ਆ ਉਹਨਾਂ ਦੇ ਵਿੱਚ ਸਕਿੱਲ ਡਿਵੈਲਪ ਨਹੀਂ ਹੋ ਰਿਹਾ ਜੋ ਸਕਿੱਲ ਸਾਨੂੰ ਚਾਹੀਦਾ ਵਾ। ਉਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਜਿਹੜੀਆਂ ਚਾਈਨਾ ਦੀਆਂ ਜਿਹੜੀਆਂ ਕਹਿ ਲਓ ਕਿ ਸਟੈਮ ਆ ਜਿਹੜਾ ਚਾਈਨਾ ਦਾ, ਜਿਹੜੇ ਕਿ ਮੈਥਾਮੈਟਿਕਸ, ਟੈਕਨੋਲੋਜੀ, ਸਾਇੰਸ, ਇੰਜੀਨੀਅਰਿੰਗ ਨੂੰ ਲੈ ਕੇ ਆ ਜਿਹੜੀਆਂ ਚੀਜ਼ਾਂ ਉਹ ਬਹੁਤ ਯੂਨੀਵਰਸਿਟੀ ਦੇ ਵਿੱਚ ਬਹੁਤ ਜ਼ਿਆਦਾ ਕਮਜ਼ੋਰ ਆ। ਹੁਣ ਹਾਲਾਂਕਿ ਦੇਖੋ ਤੁਸੀਂ ਕਿ ਜਿਹੜਾ ਚਾਈਨਾ ਵਾ ਉਹ ਕਿੰਨੀ ਜ਼ਿਆਦਾ ਤਰੱਕੀ ਕਰ ਚੁੱਕਾ ਵਾ, ਪਰ ਫਿਰ ਵੀ ਉਹ ਇਹ ਗੱਲ ਕਹਿ ਰਿਹਾ ਵਾ। ਹੁਣ ਇੱਥੋਂ ਆਪਾਂ ਸਹਿਜੇ ਅੰਦਾਜ਼ਾ ਲਾ ਸਕਦੇ ਹਾਂ ਕਿ ਸਾਡਾ ਜਿਹੜਾ ਸਟੈਮ ਆ ਕਿੱਥੇ ਖੜਾ ਵਾ, ਕਿੰਨਾ ਕੁ ਉਹ ਕਮਜ਼ੋਰ ਆ ਜਿਹੜਾ ਸਾਡਾ ਸਕਿੱਲ ਆ। ਤੇ ਜੇ ਆਪਾਂ ਇਹੀ ਗੱਲ ਕਹੀ ਜਾਈਏ ਕਿ ਸਰਕਾਰ ਇੰਜ ਕਰੂਗੀ ਉਂਝ ਕਰੂਗੀ ਤਾਂ ਇਹ ਗੱਲ ਬਿਲਕੁਲ ਨਹੀਂ ਆ। ਆਪਾਂ ਸਭ ਕੁਝ ਸਰਕਾਰ ਤੇ ਛੱਡ ਕੇ ਉਹਦੇ ਸਿਰ ਤੇ ਸੱਟ ਕੇ ਆਪ ਸੁਰਖਰੂ ਨਹੀਂ ਹੋ ਸਕਦੇ। ਸੋ ਸਾਨੂੰ ਚਾਹੀਦਾ ਵਾ ਕਿ ਅਸੀਂ ਇੱਕ ਅਜਿਹਾ ਸਿਲੇਬਸ ਤਿਆਰ ਕਰੀਏ ਜਿਹਦੇ ਵਿੱਚ ਸਾਡੇ ਬੱਚੇ ਟੈਕਨੋਲੋਜੀ ਨੂੰ ਲੈ ਕੇ, ਇੰਜੀਨੀਅਰਿੰਗ, ਮੈਥਾਮੈਟਿਕਸ, ਸਾਇੰਸ ਨੂੰ ਲੈ ਕੇ ਮੁਹਾਰਤ ਹਾਸਲ ਕਰ ਸਕਣ। ਤੇ ਇਹ ਸਕਿੱਲ ਆ ਜਿਹੜੀ ਉਸ ਲੈਵਲ ਤੱਕ ਡਿਵੈਲਪ ਹੋਣੀ ਚਾਹੀਦੀ ਹੈ ਜਿਹੜੀ ਇੰਡਸਟਰੀ ਨੂੰ ਚਾਹੀਦੀ ਹੈ। ਇਹ ਬਹੁਤ ਵੱਡਾ ਗੈਪ ਆ ਸਾਡੀ ਸਟੱਡੀ ਨੂੰ ਲੈ ਕੇ, ਇੰਡਸਟਰੀ ਦੀ ਸਕਿੱਲ ਨੂੰ ਲੈ ਕੇ, ਇਹ ਬਹੁਤ ਜ਼ਿਆਦਾ ਵੱਡਾ ਗੈਪ ਆ ਤੇ ਇਸ ਗੈਪ ਨੂੰ ਸਾਨੂੰ ਛੇਤੀ ਤੋਂ ਛੇਤੀ ਕਵਰ ਕਰਨਾ ਪਊਗਾ। ਬੇਸ਼ੱਕ ਇੰਡੀਆ ਦੇ ਵਿੱਚ ਐਜੂਕੇਸ਼ਨ ਪਾਲਿਸੀ 3 ਵਾਰ ਬਣੀ ਆ, ਜਾਂ ਕਹਿ ਲਓ ਕਿ ਉਹਨੂੰ 3 ਵਾਰ ਰਿਵਾਈਜ਼ ਕੀਤਾ ਗਿਆ। ਪਹਿਲਾਂ 1966 ਵਿੱਚ, ਫਿਰ 1986 ਵਿੱਚ ਤੇ ਫਿਰ 2020 ਦੇ ਵਿੱਚ, ਪਰ ਇਸ ਪਾਲਿਸੀ ਨੂੰ ਚੰਗੀ ਤਰ੍ਹਾਂ ਲਾਗੂ ਫਿਰ ਵੀ ਨਹੀਂ ਕੀਤਾ ਗਿਆ। ਇਸ ਪਾਲਿਸੀ ਨੂੰ ਬਣਾਉਣ ਵਾਲੇ ਜਿਹੜੇ ਬੰਦੇ ਸੀ ਉਹ ਬਹੁਤ ਤਜਰਬੇਕਾਰ ਬੰਦੇ ਆ ਤੇ ਪਾਲਿਸੀ ਵੀ ਬਹੁਤ ਵਧੀਆ ਬਣਾਈ ਗਈ ਆ, ਪਰ ਫਿਰ ਵੀ ਇਹਨੂੰ ਲਾਗੂ ਨਹੀਂ ਕੀਤਾ ਗਿਆ। ਹੁਣ ਲਾਗੂ ਕਰਨ ਦਾ ਕੰਮ ਤਾਂ ਕੇਂਦਰ ਸਰਕਾਰ ਦਾ ਸੀ ਜਾਂ ਸੂਬਾ ਸਰਕਾਰ ਦਾ ਸੀ, ਕਿਉਂਕਿ ਜੇ ਸੂਬਾ ਸਰਕਾਰ ਦਾ ਬੋਰਡ ਆ ਤਾਂ ਸੂਬਾ ਸਰਕਾਰ ਕਰੂਗੀ ਤੇ ਜੇ ਕੇਂਦਰ ਸਰਕਾਰ ਦਾ ਬੋਰਡ ਆ ਤਾਂ ਕੇਂਦਰ ਸਰਕਾਰ ਕਰੂਗੀ। ਪਰ ਉਹਨਾਂ ਵੱਲੋਂ ਵੀ ਇਹ ਅਜੇ ਤੱਕ ਪਾਲਿਸੀ ਲਾਗੂ ਨਹੀਂ ਕੀਤੀ ਗਈ। ਇਹਦਾ ਨੁਕਸਾਨ ਬਹੁਤ ਵੱਡੀ ਮਾਤਰਾ ਦੇ ਵਿੱਚ ਸਾਡੇ ਇੰਡੀਅਨ ਸਟੂਡੈਂਟਸ ਨੂੰ ਭੁਗਤਣਾ ਪੈ ਰਿਹਾ ਵਾ। ਜਿਹੜੇ ਇੰਡੀਅਨ ਸਟੂਡੈਂਟਸ ਆ ਜਿਹੜੇ ਇੱਥੇ ਰਹਿ ਕੇ ਪੜ੍ਹਾਈ ਕਰਦੇ ਆ, ਹੁਣ ਵੇਖੋ ਵੀ ਕਈ ਸਟੂਡੈਂਟਸ ਆ ਜਿਹੜੇ ਉਹ ਬਾਹਰ ਚਲੇ ਜਾਂਦੇ, ਜਿਹੜੇ ਤਾਂ ਬਾਹਰ ਚਲੇ ਜਾਂਦੇ ਉਹ ਤਾਂ ਇਸ ਸਕਿੱਲ ਨੂੰ ਡਿਵੈਲਪ ਕਰ ਲੈਂਦੇ, ਇੱਥੋਂ ਤੱਕ ਪਹੁੰਚ ਜਾਂਦੇ ਆ। ਪਰ ਜਿਹੜੇ ਇੱਥੇ ਰਹਿ ਕੇ ਪਹਿਲਾਂ ਆਪਣੀ ਪੜ੍ਹਾਈ ਕਰਦੇ ਆ, ਫਿਰ ਉਸ ਤੋਂ ਬਾਅਦ 5-7 ਸਾਲ ਆਪਣੀ ਸਕਿੱਲ ਨੂੰ ਡਿਵੈਲਪ ਕਰਨ ਲਈ ਸਮਾਂ ਲਾਉਂਦੇ ਆ, ਉਹਨਾਂ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੁੰਦਾ ਵਾ।
ਜਿਹੜੀ ਸਕਿੱਲ ਇੰਡਸਟਰੀ ਨੂੰ ਚਾਹੀਦੀ ਆ ਉਸ ਸਕਿੱਲ ਨੂੰ ਡਿਵੈਲਪ ਕਰਨ ਲਈ ਪਹਿਲਾਂ ਇਹ ਸਟੂਡੈਂਟ 5-7 ਸਾਲ ਲਾਉਂਦੇ ਆ, ਜਿਹਦੇ ਵਿੱਚ ਇੰਡਸਟਰੀ ਦਾ ਵੀ ਨੁਕਸਾਨ ਹੁੰਦਾ ਵਾ ਤੇ ਬੱਚਿਆਂ ਦਾ ਵੀ ਨੁਕਸਾਨ ਹੁੰਦਾ ਵਾ। ਤੇ ਜੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚਿਆਂ ਦਾ ਨੁਕਸਾਨ ਨਾ ਹੋਵੇ ਤਾਂ ਸਾਨੂੰ ਇੱਕ ਸਿਲੇਬਸ, ਇੱਕ ਪੈਟਰਨ ਤਿਆਰ ਕਰਨਾ ਪਊਗਾ ਜਿਹੜਾ ਸਾਡੇ ਬੱਚਿਆਂ ਨੂੰ ਇਸ ਲੈਵਲ ਤੱਕ ਤਿਆਰ ਕਰੂਗਾ, ਤਾਂ ਜੋ ਸਾਡੇ ਜਿਹੜੇ ਬੱਚੇ ਆ ਉਹ ਇੰਡਸਟਰੀ ਦੀਆਂ ਰਿਕੁਆਇਰਮੈਂਟਸ ਨੂੰ ਕੰਪੀਟ ਕਰ ਸਕਣ, ਮੀਟ ਕਰ ਸਕਣ। ਤੇ ਇਹ ਸਭ ਕੁਝ ਕਰਨ ਲਈ ਸਾਨੂੰ ਇਹਦੇ ਨਾਲ ਸਾਨੂੰ ਆਪਣੇ ਧਰਮ ਨੂੰ, ਆਪਣੇ ਇਤਿਹਾਸ ਨੂੰ ਵੀ ਵਿੱਚ ਇਨਵੋਲਵ ਕਰਨਾ ਪਊਗਾ, ਤਾਂ ਜੋ ਇੱਕ ਬੱਚਾ ਲਾਲਚੀ ਇਨਸਾਨ ਨਾ ਬਣ ਸਕੇ, ਕਿਉਂਕਿ ਲਾਲਚੀ ਇਨਸਾਨ ਸਮਾਜ ਲਈ ਬਹੁਤ ਘਾਤਕ ਹੁੰਦਾ ਵਾ। ਤੇ ਜੇ ਉਹ ਚੰਗਾ ਇਨਸਾਨ ਬਣੂਗਾ, ਇਮਾਨਦਾਰ ਬਣੂਗਾ, ਇੱਕ ਚੰਗਾ ਸਮਾਜਿਕ ਇਨਸਾਨ ਬਣੂਗਾ ਤਾਂ ਸਮਾਜ ਨੂੰ ਵੀ ਉਹਦੇ ਬਹੁਤ ਵੱਡੇ ਫਾਇਦੇ ਨੇ। ਤੇ ਖਾਸ ਕਰਕੇ ਜੇ ਉਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਖਸ਼ਿਸ਼ ਕੀਤੇ ਹੋਏ ਸਿਧਾਂਤਾਂ ਤੇ ਚੱਲੂਗਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ ਨੂੰ ਫੋਲੋ ਕਰੂਗਾ, ਉਹਦੇ ਅਕੋਰਡਿੰਗ ਚੱਲੂਗਾ, ਤਾਂ ਉਹ ਇੱਕ ਚੰਗਾ ਸਮਾਜ ਵੀ ਬਣਾ ਸਕਦਾ, ਇੱਕ ਸਮਾਜ ਨੂੰ ਇੱਕ ਚੰਗਾ ਦਾਇਰਾ ਦੇ ਸਕਦਾ ਵਾ, ਇੱਕ ਚੰਗਾ ਰਾਹ ਦੇ ਸਕਦਾ ਵਾ। ਜਿਵੇਂ ਹੁਣ ਵੇਖੋ ਵੀ ਡਾਕਟਰ ਆ, ਜੇ ਉਹਦੇ ਵਿੱਚ ਧਰਮ ਨਹੀਂ ਆ ਤਾਂ ਉਹ ਫ੍ਰੀ ਦੀ ਲੁੱਟ ਖਸੁੱਟ ਕਰੂਗਾ, ਹਰ ਇੱਕ ਚੀਜ਼ ਵਿੱਚ ਆਪਣਾ ਕਮਿਸ਼ਨ ਰੱਖੂਗਾ। ਪਰ ਜੇ ਉਹੀ ਡਾਕਟਰ ਧਰਮ ਦੇ ਰਾਹ ਤੇ ਚੱਲੂਗਾ ਤਾਂ ਉਹ ਲੁੱਟ ਖਸੁੱਟ ਬਿਲਕੁਲ ਨਹੀਂ ਕਰੂਗਾ, ਕਿਸੇ ਵੀ ਚੀਜ਼ ਵਿੱਚ ਆਪਣਾ ਕਮਿਸ਼ਨ ਨਹੀਂ ਰੱਖੂਗਾ। ਸੋ ਸਾਨੂੰ ਇੱਕ ਸਿਸਟਮ ਤਿਆਰ ਕਰਨ ਦੀ ਲੋੜ ਆ, ਇੱਕ ਸਿਲੇਬਸ ਤਿਆਰ ਕਰਨ ਦੀ ਲੋੜ ਆ, ਤਾਂ ਜੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਦੁਨੀਆ ਦੇ ਨਾਲ ਕੰਪੀਟ ਕਰ ਸਕੀਏ। ਤੇ ਇਹ ਸਭ ਕੁਝ ਤਾਂ ਹੀ ਹੋ ਸਕਦਾ ਜੇ ਸਾਡੀ ਟੈਕਨੋਲੋਜੀ, ਸਾਡੀ ਮੈਥਾਮੈਟਿਕਸ, ਸਾਇੰਸ, ਇਹਨਾਂ ਚੀਜ਼ਾਂ ਦੇ ਜਿਹੜੇ ਸਾਡੇ ਲੈਵਲ ਆ ਉਹ ਉਸ ਪੱਧਰ ਤੱਕ ਜਾਣ ਜਿਹਦੇ ਕਰਕੇ ਅਸੀਂ ਇੰਡਸਟਰੀ ਦੀ ਜਿਹੜੀ ਸਕਿੱਲ ਆ ਉਹਦੇ ਨਾਲ ਕੰਪੀਟ ਕਰ ਸਕੀਏ, ਉਹਦੇ ਨਾਲ ਮੀਟ ਕਰ ਸਕੀਏ। ਤੇ ਸਮਾਜਿਕ ਤੌਰ ਤੇ ਅਸੀਂ ਅਜਿਹੇ ਬੱਚੇ ਪੈਦਾ ਕਰੀਏ ਜਿਹੜੇ ਸਾਡੇ ਸਮਾਜ ਨੂੰ ਚੰਗੇ ਪਾਸੇ ਲੈ ਕੇ ਜਾਣ, ਸਾਡੇ ਸਮਾਜ ਦਾ ਸੁਧਾਰ ਕਰਨ ਤੇ ਇਸ ਲੁੱਟ ਖਸੁੱਟ ਨੂੰ ਬੰਦ ਕਰਨ, ਤਾਂ ਜੋ ਇਹ ਲੁੱਟ ਖਸੁੱਟ ਬਿਲਕੁਲ ਵੀ ਨਾ ਹੋਵੇ। ਸੋ ਇਹ ਸਾਰਾ ਕੁਝ ਕਰਨ ਲਈ ਸਾਨੂੰ ਇੱਕ ਸਿਲੇਬਸ ਤਿਆਰ ਕਰਨ ਦੀ ਲੋੜ ਆ, ਇੱਕ ਸਿਸਟਮ ਤਿਆਰ ਕਰਨ ਦੀ ਲੋੜ ਆ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ ਕਿ ਸਾਡਾ ਐਜੂਕੇਸ਼ਨ ਸਿਸਟਮ ਇਸ ਲੈਵਲ ਤੱਕ ਹੈਗਾ ਵਾ ਕਿ ਕਾਲਜ ਤੋਂ ਨਿਕਲਦੇ ਸਾਰੇ ਜਿਹੜੇ ਬੱਚੇ ਆ ਕਿ ਉਹ ਇੰਡਸਟਰੀ ਦੀ ਸਕਿੱਲ ਨੂੰ ਕੰਪੀਟ ਕਰ ਸਕਣ, ਉਹਨੂੰ ਮੀਟ ਕਰ ਸਕਣ, ਜਾਂ ਫਿਰ ਸਾਡੀ ਐਜੂਕੇਸ਼ਨ ਸਿਸਟਮ ਨੂੰ, ਜਿਹੜੇ ਸਾਡੇ ਐਜੂਕੇਸ਼ਨ ਸਿਸਟਮ ਆ ਉਹਨੂੰ ਹੋਰ ਸੁਧਾਰ ਦੀ ਲੋੜ ਆ। ਇਹਦੇ ਬਾਰੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ।